ਕਿਹੜਾ ਅੱਜ ਪ੍ਰੋਟੈਸਟ ਕੀਤਾ ਪੁਤਲਾ ਜਾਇਆ ਉਹਦੇ ਪਰ ਹਿੰਦੁਸਤਾਨ ਦੇ 70 ਸਾਲ ਦੇ ਇਤਿਹਾਸ ਦੇ ਵਿੱਚ ਜਿਹੜਾ ਅੱਜ ਦਾ ਦਿਹਾੜਾ ਹੈਗਾ ਉਹ ਹਮੇਸ਼ਾ ਇੱਕ ਕਾਲੇ ਦਿਹਾੜੇ ਦੇ ਨਾਲ ਮਨਾਇਆ ਜਾਊਗਾ ਕਿਉਂਕਿ ਨਾ ਕੇਵਲ ਇਹਦੇ ਵਿੱਚ ਇੱਕ ਆਮ ਆਦਮੀ ਬਜ਼ੁਰਗ ਅਤੇ ਸਪੈਸ਼ਲੀਆਂ ਜਿਹੜੀਆਂ ਮੇਰੀਆਂ ਮਾਤਾਵਾਂ ਅਤੇ ਮਾਵਾਂ ਸੀਗੀਆਂ ਉਹਨਾਂ ਦੇ ਨਾਲ ਜਿਹੜਾ ਉਹਨਾਂ ਦੇ ਘਰੋਂ ਉਹਨਾਂ ਦੇ ਬੈਂਕਾਂ ਦੇ ਵਿੱਚੋਂ ਖੋਹ ਕੇ ਜਿਹੜਾ ਸਰਕਾਰ ਲੁੱਟ ਕੇ ਲੈ ਗਈ ਹੈਗੀ ਹੈ ਇਹ ਤੋਂ ਵੱਡਾ ਕਾਲਾ ਦਿਨ ਨਾ ਹਿੰਦੁਸਤਾਨ ਦੇ ਇੰਡੀਪੈਂਡੈਂਸ ਤੋਂ ਬਾਅਦ ਇਤਿਹਾਸ ਦੇ ਵਿੱਚ ਆਇਆ ਅਤੇ ਨਾ ਆਊਗਾ ਉਹਦੇ ਕਰਕੇ ਇਹ ਅੱਜ 8 ਨਵੰਬਰ ਦਾ ਜਿਹੜਾ ਦਿਹਾੜਾ ਹੈਗਾ ਉਹਨੂੰ ਇਹ ਅੱਜ ਅਸੀਂ ਰੋਸ ਪ੍ਰਦਰਸ਼ਨ ਕਰਕੇ ਅਤੇ ਮੋਦੀ ਜੀ ਦਾ ਅਤੇ ਜੇਠਲੀ ਜੀ ਦਾ ਅੱਜ ਇੱਥੇ ਪੁਤਲਾ ਸਾੜਿਆ ਹੈਗਾ ਇਹ ਉਹਦੇ ਸੰਦਰਭ ਦੇ ਵਿੱਚ ਅੱਜ ਇਹ ਧਿਆਨ ਨਾਲ ਧਿਆਨ ਨਾਲ